स्वागत है किसान वीरो तुहाडा सिदक डेयरी फार्मिंग दे विच। किसान वीरो अज जिहड़ी वीडियो बना रहे हैं पिंड तलवंडी पंघेरियां मोगे जिले का पिंड है, तो बिल्कुल मोगे दे नाल जिहड़ा रोड दोस्तों मोगे तो अमृतसर नूं निकलदा बाईपास की जे गल करिए बुग्गीपुरा चौंक दे विचों निकलदा उस दे उत्ते साइड उत्ते पिंड जिहड़ा आ जांदा दसांझ पिंड भी बिल्कुल नेड़ है। तो इस घर के दोस्तों एक डेयरी फार्म बाई जोर द्वारा चलाया जाता है। वीडियो मेरे ख्याल तीजी या चौथी चैनल पर अपलोड कर लगा होगा। बलतेज डेयरी फार्म बाई जोर ने आपके फार्म का नाम रख्या। मेन काम जिहड़ा वो शहर के दुध की सप्लाई का घर दुध वीर पा के आते हैं, तो नाल जिहड़ा शौक के तौर पर कुछ पशु विक्री वाले भी इत्थे आउंदे रहिंदे आ, जिन्हां दे विच्चों जिहड़ा पशु बाई नूं ठीक लगदा वो मुनाफा देवे तो सेल हो जाता, तो नहीं खरीद के इस तरह नाल लैंदा जांदा वी पशु जिहड़ा जे रुकूगा तो घरे भी रुक जाए तो नगीना ही होवे चंगा पशु होवे। अज जिहड़ी वीडियो बना रहे उहदे च तुहानूं छे नाग दिखाउणे जिहदे च पहले नंबर ते बहुत ज़्यादा सोहनी झोटी तुसीं देख रहे हो, ताज़ी सोई भी है, एक होर मज ये भी ताज़ी सोई है चंगे थान हवाने दी, एक बूरी ये हजे मेरे ख्याल कल ही बाई दसदा सी सूई आ, चौथे नंबर ते एक पहले सूए वाली गब्बन झोटी दिखाउणी आ प्योर मुरा नसल जैड ब्लैक पूस दे नाल, एक दोस्तों तोकड़ गब्बन गां जिहड़ी बाई दे बाई गोहा इस टाइम हटा रहा इहदे नाल खड़ी काले रंग की गां, ये तोकड़ गब्बन है चंगे दुध वाली है। तो एक झोटी इधर है ये भी ताज़ी सूई पहला सूआ ही यह है। सो इन सारे पशुओं बारे आप डिटेल पूछांगे। छे नाग है जिहड़ा पशु थोड़े पसंद आजूगा आके तसली कर लियो, जो दोस्तों आपकी तसली ना खरीद लियो नंबर बाई जीरो मैं स्क्रीन उत्ते लाऊंगा। सो आओ भीर नाल गलबात करते हैं, पहला गां तो आप वीडियो शुरू करांगे उदू बाद मझां जिहड़ियां भी दिखा देंगे। बाई सत श्री अकाल जी सारे। सत श्री अकाल जी। नाम बाई जी दस्सो अपना की है। मेरा नाम राम सिंह। ठीक है। पिंड तलवंडी पंघेरियां। ठीक है। जिला तहसील मोगा जी। ठीक है। राम बाई किन्ना चिर हो गया आपां नूं इत्थे डेयरी फार्म दा काम करदे? मैनूं 21-22 साल हो गए तकरीबन। 21-22 साल हो गए। ठीक है। अच्छा दुध की सप्लाई सारी फिर शहर च हुंदी है? दुध की सप्लाई सारी शहर च हुंदी डोर टू डोर। ठीक है। अच्छा की रेट चलदा रहिंदा बाई दुध अपना? दुध बाई तकरीबन मतलब वधिया दुध पूरी वधिया क्वालिटी दा 65 रुपए पाउंदा ही मैं। 65 रुपए पाउणे हां जी। ठीक है। गावां दा ते मझां दा भी नाल चलदा? हां जी मिक्स हुंदा। हां जी। ठीक है। अच्छा क्वालिटी फिर चंगी हुंदी है बाई रेट जिहड़ा चंगा भरदे आ लोक? क्वालिटी पूरी वधिया हुंदी है जी। ठीक है। सो दोस्तों क्वालिटी बारे जरूर एक ध्यान च लिया देना भी साफ सफाई पशुआं दी देख लो। दुध जिहड़ा एक पीण वाली खाण वाली चीज़ है दोस्तों, इहदे तों प्रोडक्ट तैयार होने है, जिन्नी सफाई होगी उन्ना ही यह चंगा दुध पैदा होना आपां नूं इस गल का पता है। तो जिन्ने पशु जदों मर्जी घरे आ जाओ जे जिन्नियां वीडियो बनाईआं इसे तरह ही मिलणगे साफ सुथरे, क्योंकि बहुत सोहना सैटअप बाई जी उन्होंने तैयार किया। पहला एक वीडियो स्पैशल बनाई सी उहदे च दिखाया सीगा तुहानूं, साफ सफाई तो तुहानूं अंदाजा हो जाऊगा दुध की क्वालिटी किदां दी पैदा हुंदी होगी, क्योंकि पशु जिहड़े आ मिलकिंग तो पहला जो साफ हो गए तो दुध आटोमैटिक साफ पैदा होना। अच्छा राम भाई व्यापार का काम फिर नाल शौक वास्ते है? हाँ जी वधिया मज का मिल्क ब्यूटी वाली चंगी मज का करते हैं, जे पशु चंगा वेच गया तो वेच देना। ठीक है। जे नहीं मतलब असि इस तरह लेने भी जे पशु ना भी विकता हो वधिया पशु हो आपके घरे भी दुध चो के बारा खावे। ठीक है। मतलब खरीदना आपके रखने वाले हिसाब से जे नफा दे जे कोई शौकी शौक वाला बंदा आवे ता वेच भी दिने ओनू वेच भी दिने। ठीक है। अच्छा जिहड़ी इधरो गां बई आपां काले रंग दी जिहड़ी आपां तोकड़ गब्बन गां दसदे आ, हां जी हां जी, किन्नवां सूआ इहने सुणा? इह बई दूजे सूए सुणी आई इह। अच्छा ते इहनूं 14 तरीक नूं 4 महीने होए ने गब्बन नूं। 14 तरीक नूं 4 महीने हो जाणे। दुध 14-15 किलो पर आपां 13 किलो दस के देंगे। ठीक है। अच्छा चेक पास हो गई? चेक पास होई वी आ, जिहड़ा वी बंदा लवे आपदा दो वेले चो के चेक पास करा के लैके जावे। ठीक है। रेट इहदा बई की सोचा? रेट इहदा 65,000 रुपया जी। 65,000। इन्हूं खोलो माड़ा जा दोस्तों, लगभग तुसीं मान लो भी 14 महीने की गब्बन हो गई है, दूजा सूआ सोहनी है, सेहत देख सकते हो बहुत ज़्यादा सोहनी क्योंकि केयर बहुत चंगी बाई जोरी करते हैं, वेल देख सकते हो कद हाइट लेंथ सब कुछ एक नंबर, वड्डी गां आम तौर पर फार्मा एड्डी गां मिलेगी पर बाई को बन्न के रखी भी गां एड्डी है क्योंकि केयर संभाल जी बहुत ज़्यादा चंगी है। दुध बमूला बई 13 किलो दस्या है 14 तो बार, पर 13 किलो कोई भी वीर बेशक दो टाइम चोले चेक पास आपकी दोस्तों डॉक्टर वीर नाल लियाओ जे तो करवा के लै जाओ। 65,000 बई ने यह रेट रख्या, जिन्हों पसंद आए बहुत सोहनी गां दोस्तों तुसी खरीद सकते हो, नंबर बई का स्क्रीन उत्ते चलूगा।
ਇਧਰੋਂ ਆਪਾਂ ਮੱਝਾਂ ਦੇ ਵਿੱਚੋਂ ਦੱਸੋ ਗੱਭਣ ਝੋਟੀ ਤੋਂ ਵੀਡੀਓ ਸ਼ੁਰੂ ਕਰਦੇ ਹਾਂ। ਰਾਮ ਬਾਈ ਜਿਹੜੀ ਮੱਝਾਂ ਦੇ ਵਿੱਚੋਂ ਇਧਰੋਂ ਪਹਿਲੇ ਨੰਬਰ ਤੇ ਝੋਟੀ ਹੈ, ਕਿੰਨਵਾਂ ਸੂਆ? ਇਹ ਪਹਿਲਾ ਸੂਆ ਜੀ, ਪਲੂਣ ਕੱਟੀ ਵਾਲੇ। ਠੀਕ ਹੈ, ਪੰਜ ਚਾਰ ਦਿਨ ਲੈਂਦੀ ਹੈ ਜੀ ਇਹ। ਠੀਕ ਹੈ, ਦੰਦੋਂ ਦੇਖੀਏ ਬਾਈ ਕਿਵੇਂ? ਦੰਦੋਂ ਵੈਸੇ ਛਿੱਗੀ ਕਹਿੰਦੇ ਸੀ ਉਹ, ਪੱਟ ਕੇ ਦੰਦ ਵੇਖੇ ਨੀ, ਦੰਦ ਨੀ ਪੱਟ ਕੇ ਦੇਖੇ। ਅੱਛਾ, ਪੰਜ ਚਾਰ ਦਿਨ ਲਊਗੀ? ਹਾਂਜੀ ਹਾਂਜੀ। ਠੀਕ ਹੈ ਬਾਈ, ਦੁੱਧ ਕਿੰਨਾ ਕੁ ਪਾ ਸਕਦੀ ਹੈ ਪਹਿਲੇ ਸੂਏ ਚ? ਦੁੱਧ ਬਾਈ ਹੁਣ ਮਤਲਬ ਇਹਦੀ ਮਾਂ ਦਾ ਦੁੱਧ ਕਹਿੰਦੇ 18-17 ਕਿਲੋ ਸੀ ਤੀਜੇ ਸੂਏ ਸੀ ਇਹਦੀ ਮਾਂ। ਠੀਕ ਹੈ, ਇਹਨੂੰ ਵੀ ਬਾਹਲਾ ਨੀ ਤਾਂ 13-14 ਕਿਲੋ ਦੇਣਾ ਚਾਹੀਦਾ, ਚੰਗੇ ਪੱਕੇ ਲੇਵੇ ਦੀ ਹੈ, ਥਣਾ ਥੁਣਾ ਦੀਆਂ ਵਿਰਲਾਂ ਵਧੀਆ, ਸਾਰੀ ਸਾਰੀ ਦੀ ਸਾਰੀ ਪਿਓਰਟੀ ਚਾਹੁੰਦੀ ਹੈ। ਠੀਕ ਹੈ, ਰੇਟ ਕੀ ਰੱਖਿਆ ਤਾਂ ਬਾਈ? ਰੇਟ ਇਹਦਾ 1,20,000 ਰੁਪਈਆ ਜੀ। ਠੀਕ ਹੈ ਦੋਸਤੋ, ਜੈੱਡ ਬਲੈਕ ਝੋਟੀ ਹੈ, ਪੂਛ 'ਚ ਕੋਈ ਵਾਲ ਚਿੱਟਾ ਨਹੀਂ, ਸਿਰ 'ਚ ਕੋਈ ਵਾਲ ਚਿੱਟਾ ਨਹੀਂ, ਅਤੇ ਸਿੰਘ ਬਿਲਕੁਲ ਕੁੰਡਾ, ਮੂਹਰਾ ਨਸਲ ਹੈ, ਹਵਾਨਾ ਜਿਹੜਾ ਪੱਕਾ ਹਵਾਨਾ ਜਿਹਨੂੰ ਕਹਿ ਦਿੰਦੇ ਆ ਦੋਸਤੋ, ਆਮ ਤੌਰ 'ਤੇ ਤੁਸੀਂ ਦੇਖਦੇ ਹੀ ਹੋਵੋਗੇ ਜਿਹੜਾ ਪੱਟਾਂ ਦੇ ਸਾਂਝੇ 'ਚ ਰਹਿ ਜਾਂਦਾ ਉਹ ਹਵਾਨੇ ਨੂੰ ਪੱਕਾ ਹਵਾਨਾ ਹੀ ਮੰਨਿਆ ਜਾਂਦਾ, ਜਿਹੜਾ ਲਮਕਵਾਂ ਹਵਾਨਾ ਹੋ ਜਾਂਦਾ ਉਹਦੇ 'ਚੋਂ ਕਈ ਤਰ੍ਹਾਂ ਦੁੱਧ ਘੱਟ ਨਿਕਲਦਾ, ਪਰ ਇਹ ਹਵਾਨੇ ਦੁੱਧ ਦਿੰਦੇ ਆ। ਥਣਾਂ 'ਚ ਬਿੱਥੀ ਚੰਗੀ ਹੈ, ਵਿਰਲ ਚੰਗੀ ਹੈ, ਹਵਾਨਾ ਪਛਾਣ ਨੂੰ ਵੀ ਸੋਹਣਾ ਦਿਖਾਉਂਦੀ ਹੈ, ਇੱਥੋਂ ਤੁਸੀਂ ਦੇਖ ਸਕਦੇ ਹੋ। ਪੱਕੇ ਥਾਂ 'ਤੇ ਝੋਟੀ ਤੁਰਦੀ ਹੈ ਦੋਸਤੋ, ਉਹਦੇ ਕਰਕੇ ਇਹਦੀ ਟੋਰ ਇੱਦਾਂ ਕੁਛ ਅੱਜ ਹੀ ਸ਼ਾਇਦ ਇਹ ਆਈ ਹੈ, ਉਹਦੇ ਕਰਕੇ ਡਰਦੀ ਵੀ ਹੈ, ਲੱਤਾਂ ਚੌੜੀਆਂ ਕਰਕੇ ਰੱਖਦੀ ਕਿਉਂਕਿ ਹਵਾਨਾ ਜਿਹੜਾ ਇੱਥੇ ਲੱਤਾਂ ਦੇ ਸੰਨ 'ਚ ਤਕੜਾ ਤਿਆਰ ਹੈ। ਸੋਹਣੀ ਝੋਟੀ ਬਾਈ ਨੇ ਖਰੀਦੀ ਹੈ ਦੋਸਤੋ, ਜਿਹਨੂੰ ਪਸੰਦ ਆਵੇ, 1,20,000 ਡਿਮਾਂਡ ਹੈ, 5-4 ਦਿਨ ਲਊਗੀ, ਪਸੰਦ ਹੋਵੇ ਤਾਂ ਕਾਲ ਕਰਕੇ ਤੁਸੀਂ ਬਾਈ ਨਾਲ ਗੱਲਬਾਤ ਕਰ ਲਿਓ, ਅਤੇ ਆ ਕੇ ਜ਼ਰੂਰ ਦੇਖਿਓ ਜਿਹਨੇ ਵੀ ਦੋਸਤੋ ਖਰੀਦਣੀ ਹੈ ਝੋਟੀ, ਤੁਹਾਡੇ ਪਸੰਦ ਆਊਗੀ ਕਿਉਂਕਿ ਸੋਹਣੀ ਝੋਟੀ ਹੈ, ਤੋਰ ਸਾਰਾ ਕੁਛ ਹੀ ਚੰਗਾ ਦੋਸਤੋ, ਹਵਾਨਾ ਤਾਂ ਇਹਦਾ ਦੇਖਣ ਵਾਲਾ, ਅਤੇ ਕਾਲਾ ਰੰਗ ਤਾਂ ਉਹ ਤਾਂ ਤੁਸੀਂ ਦੋਸਤੋ ਵੀਡੀਓ 'ਚੋਂ ਦੇਖ ਹੀ ਰਹੇ ਹੋਵੋਗੇ ਵੀ ਬਲੈਕਨੈਸ ਇਹਦੇ ਰੰਗ ਦੇ ਵਿੱਚ ਕਿੰਨੀ ਕੁ ਹੈ। ਇੱਥੋਂ ਹਵਾਨਾ ਜ਼ਰੂਰ ਤੁਸੀਂ ਦੇਖੋ, ਪੂਛ ਥੱਲੋਂ ਬਿਲਕੁਲ ਬਰੀਕ ਹੈ, ਇੱਥੋਂ ਹਵਾਨਾ ਫਿਰ ਤੁਸੀਂ ਇਹਦੀ ਚੜ੍ਹਾਈ ਹਵਾਨੇ ਦੀ ਦੇਖ ਸਕਦੇ ਹੋ, ਬਹੁਤ ਜ਼ਿਆਦਾ ਹੈ, ਥਣਾਂ 'ਚ ਬਿੱਥੀ ਚੰਗੀ ਹੈ ਅਤੇ ਹਵਾਨਾ ਚੌੜਾ ਵੀ ਚੰਗਾ। ਇਹਦੂ ਅੱਗੇ ਇੱਕ ਬੂਰੀ ਸੋਹਣੀ ਝੋਟੀ ਹੈ, ਅਲੱਗ ਸੂਏ ਰਾਮ ਬਾਈ, ਬੂਰੀ ਮੱਝ ਕਿੰਨਵਾਂ ਸੂਆ? ਬੂਰੀ ਦੂਜੇ ਸੂਏ ਆਈ, ਕਦੋਂ ਸੂਈ? ਕੰਨੀ ਵਾਲੇ ਦੰਦ ਕੱਢਦੀ, ਹਲੇ 6 ਦੰਦ ਕੱਢੇ ਹੋਏ ਪੂਰੇ। ਠੀਕ ਹੈ, ਅੱਛਾ ਇਹ ਕਿੰਨਾ ਚਿਰ ਹੋਇਆ ਨਹੀਂ ਸੂਈ? ਇਹ ਕੱਲ ਸ਼ਾਮ ਨੂੰ ਸੂਈ ਆਈ, ਕੱਲ ਸ਼ਾਮ ਨੂੰ ਸੂਈ, ਅੱਜ ਖਾਲੀ ਕਰਤੀ ਸੀਗੀ, ਮਤਲਬ ਅਸੀਂ ਪਸ਼ੂ ਆਮ ਕਰਕੇ ਜਲਦੀ ਖਾਲੀ ਕਰ ਦਿੰਦੇ ਹਾਂ। ਠੀਕ ਹੈ, ਬੱਚਾ ਕੀ ਦਿੱਤਾ ਇਹਨੇ? ਬੱਚਾ ਇਹਦੇ ਮਗਰ ਬੂਰੀ ਕੱਟੀ ਆਈ, ਬੂਰੀ ਕੱਟੀ ਹੈ, ਹਾਂਜੀ। ਇਹਦਾ ਰੇਟ ਕੀ ਰੱਖਿਆ? ਇਹਦਾ ਰੇਟ ਵੀ 1,20,000 ਰੁਪਈਆ ਜੀ। ਦੁੱਧ ਇਹ ਕਿੰਨਾ ਕੁ ਪਾਊਗੀ? ਦੁੱਧ ਬਾਈ ਉਮੀਦ ਆ ਵੀ 14-15 ਕਿਲੋ ਦੁੱਧ ਦੇਊਗੀ ਇਹ। ਠੀਕ ਹੈ ਦੋਸਤੋ, ਦੂਜਾ ਸੂਆ ਅਤੇ ਬੂਰੀ ਮਗਰ ਕੱਟੀ ਹੈ, ਕੱਟੀ ਦਿਖਾ ਦਿੰਦੇ ਆਪਾਂ, ਕੱਦ ਕਾਠ ਚੰਗਾ, ਕੱਲ ਹੀ ਸੂਈ ਹੈ ਅਤੇ ਬੌਲੇ ਤੋਂ ਖਾਲੀ ਕਰਤੀ ਹੈ, ਖਾਲੀ ਬਾਈ ਦੱਸਦਾ ਛੇਤੀ ਕਰ ਦਿੰਦੇ ਹਾਂ, 14-15 ਕਿਲੋ ਦੁੱਧ ਦੀ ਉਮੀਦ ਇਹਦੇ ਤੋਂ ਹੈਗੀ ਹੈ ਬਾਈ ਨੂੰ। ਹਵਾਨਾ ਤੁਰਦੀ ਸੋਹਣਾ ਦਿਖਾਉਂਦੀ ਹੈ, ਥਣ ਦਾ ਸਾਈਜ਼ ਵੀ ਚੰਗਾ, 1,20,000 ਇਹਦਾ ਰੇਟ ਬਾਈ ਨੇ ਰੱਖਿਆ। ਪਸ਼ੂਆਂ ਬਾਰੇ ਤੁਹਾਨੂੰ ਦੱਸ ਹੀ ਦਿੱਤਾ ਸੀ ਦੋਸਤੋ ਬਾਈ ਨੇ ਵੀ ਜਿਹੜਾ ਪਸ਼ੂ ਖਰੀਦਿਆ ਜਾਂਦਾ ਉਹ ਇਸ ਲਈ ਖਰੀਦਿਆ ਜਾਂਦਾ ਵੀ ਜੇ ਨਾ ਵਿਕੂਗਾ ਤਾਂ, ਕਿਉਂਕਿ ਦੁੱਧ ਸ਼ਹਿਰ 'ਚ ਪੈਣਾ ਤਾਂ ਘਰੇ ਦੁੱਧ ਪਾਉਣ ਵਾਸਤੇ ਖਰੀਦਿਆ ਜਾਂਦਾ, ਜੇ ਨਫ਼ਾ ਦਿੰਦਾ ਪਸ਼ੂ ਵਿਕ ਜਾਂਦਾ, ਜਿਹੜਾ ਨਫ਼ਾ ਨਹੀਂ ਦਿੰਦਾ ਤਾਂ ਉਹ ਘਰੇ ਬਾਈ ਚੋ ਲੈਂਦਾ। ਖਰੀਦ ਜਿਹੜੀ ਉਹ ਕੋਸ਼ਿਸ਼ ਹੁੰਦੀ ਹੈ ਵੀ ਚੰਗੇ ਪਸ਼ੂ ਖਰੀਦੇ ਜਾਣ। ਸੋਹਣੇ ਪੈਕਟ ਪੂੜੇ ਦੀ ਬਣਾਵਟ, ਬੱਚਾ ਨਾਲ ਬਹੁਤ ਸੋਹਣੀ ਕੱਟੀ ਬੂਰੇ ਰੰਗ ਦੀ, ਦੇਖ ਸਕਦੇ ਹੋ ਦੋਸਤੋ ਬੂਰਾ ਰੰਗ ਇਹਦਾ ਕੱਟੀ ਦਾ, ਬਾਬਾ ਦੇ ਵਿੱਚ। ਸੋ ਇਹ ਦੋਸਤੋ ਕੱਟੀ ਇਹਦੇ ਨਾਲ ਆ ਬੂਰੇ ਰੰਗ ਦੇ ਵਿੱਚ ਹੀ, ਹਵਾਨਾ ਫਿਰ ਇੱਥੋਂ ਦੇਖ ਲਓ ਬਾਈ, ਇਹਦੀ ਪੂਛ ਫੜੀ ਮਾੜੀ ਬੂਰੀ ਦੀ, ਥਣ ਵੀ ਸੋਹਣੇ ਆ ਅਤੇ ਹਵਾਨਾ ਵੀ ਸੋਹਣਾ ਦਿਖਾਉਂਦੀ ਹੈ। ਇਹਦੂ ਅੱਗੇ ਇੱਕ ਹੋਰ ਮੱਝ ਬਾਈ ਕੋਲ 3 ਨੰਬਰ 'ਤੇ, ਰਾਮ ਬਾਈ ਜਿਹੜੀ 3 ਨੰਬਰ 'ਤੇ ਕਾਲੀ ਮੱਝ ਹੈ, ਸੂਆ ਤੀਜੇ ਸੂਏ ਆ ਬਾਈ ਜੀ। ਕਿੰਨਾ ਚਿਰ ਹੋ ਗਿਆ ਸੂਈ ਨੂੰ? ਇਹਨੂੰ 5 ਦਿਨ ਹੋ ਗਏ ਸੂਈ ਨੂੰ, ਪਹਿਲੀ ਤਰੀਕ ਦੀ ਸੂਈ ਵੀ ਆਈ। ਦੁੱਧ ਕਿੰਨਾ ਤਿਆਰ ਹੈ? ਦੁੱਧ ਹੁਣ ਇਹਦੇ ਥੱਲੇ ਤਕਰੀਬਨ 14-15 ਕਿਲੋ ਦੇ ਕਰੀਬ ਤਿਆਰ ਹੈ ਜੀ। ਠੀਕ ਹੈ, ਕਿੰਨਾ ਕੁ ਦੁੱਧ ਪਾ ਜੂਗੀ ਬਾਈ ਜੀ? ਦੁੱਧ ਬਾਈ ਜੀ ਮਤਲਬ 17-18 ਨਹੀਂ ਤਾਂ ਉਮੀਦ ਰੱਖਦੇ ਹਾਂ, ਅਤੇ ਉਹ ਜੀ ਮੈਂ ਚੱਲ ਪਏ ਤਾਂ 20 ਨੂੰ ਵੀ ਹੱਥ ਮਾਰ ਸਕਦੀ ਹੈ ਜੀ। ਠੀਕ ਹੈ, ਬੱਚਾ ਕੀ ਦਿੱਤਾ ਇਹਨੇ? ਬੱਚਾ ਇਹਦੇ ਮਰ ਘੱਟ ਆ ਜੀ। ਰੇਟ ਇਹਦਾ ਕੀ ਰੱਖਿਆ ਬਾਈ? ਰੇਟ ਇਹਦਾ 1,30,000 ਰੁਪਈਆ ਜੀ। 30? ਹਾਂਜੀ। ਠੀਕ ਹੈ ਦੋਸਤੋ, 1,30,000 ਤੋਰ ਦੇ ਬਾਈ, ਤੀਜਾ ਸੂਆ 14-15 ਕਿਲੋ, 5 ਦਿਨਾਂ ਦੀ ਸੂਈ ਤਿਆਰ ਕਰ ਗਈ, ਦੁੱਧ ਕੰਡੇ 'ਤੇ ਤੋਲਣ ਵਾਲਾ ਬਾਈ ਦੱਸਦਾ ਵੀ ਹੁੰਦਾ ਇਹ, ਇਹ ਨਹੀਂ ਵੀ ਇਕੱਲਾ ਤੁਹਾਨੂੰ ਕਿਹਾ ਜਾਂਦਾ, ਤੁਸੀਂ ਕੰਡੇ ਦੇ ਉੱਤੇ ਤੋਲ ਸਕਦੇ ਹੋ ਕਿਉਂਕਿ ਕੰਡਾ ਬਾਈ ਜੀ ਹੋਰਾਂ ਦੇ ਕੋਲ ਹੈ, ਇੱਥੇ ਆ ਕੇ ਤੁਸੀਂ ਜਿਹੜਾ ਪਸ਼ੂ ਖਰੀਦਣਾ ਕੰਡੇ ਦੇ ਉੱਤੇ ਤੋਲ ਸਕਦੇ ਹੋ ਦੁੱਧ ਚੋ ਕੇ ਉਦੋਂ ਬਾਅਦ 'ਚ। ਚੱਲ ਬਾਈ, ਸੋਹਣਾ ਥਣ ਹਵਾਨਾ ਇਹਦਾ ਵੀ, ਹਵਾਨਾ ਦੇਖ ਸਕਦੇ ਹੋ, ਥਣਾਂ 'ਚ ਕੋਈ ਧਾਰ ਨਹੀਂ ਨਜ਼ਰ ਆਊਗੀ ਦੋਸਤੋ, ਇਹ ਸ਼ਾਮ ਦੇ ਟਾਈਮ ਵੀਡੀਓ ਆ, ਹਜੇ ਚਵਾਈ ਇਹਨਾਂ ਪਸ਼ੂਆਂ ਦੀ ਹੋਣੀ ਹੈ, ਹਵਾਨੇ ਜਿਹੜੇ ਆ ਊਂ ਦੁੱਧ ਚੰਗਾ ਕਰਕੇ ਹੀ ਭਰੇ ਹੋਏ ਆ, ਥਣਾਂ 'ਚ ਬਿੱਥੀ ਇਹਦੇ ਵੀ ਚੰਗੀ ਆ, ਵਿਰਲ ਸੋਹਣੀ ਹੈ, ਅੱਗੇ ਪਿੱਛੇ ਬਿੱਥੀ ਜਿਹੜੀ ਬਹੁਤ ਜ਼ਿਆਦਾ, ਲਗਭਗ 1.25 ਫੁੱਟ ਵਾਂਗੂ 10 ਇੰਚੀ ਦੀ ਬਿੱਥੀ ਹੋਊਗੀ,
ਦੋਵਾਂ ਥਣਾਂ ਦੀ ਆਪਸ ਵਿੱਚ ਪਿੱਛੋਂ ਹਵਾਨਾ ਵੀ ਦੇਖ ਸਕਦੇ ਹੋ ਤੁਸੀਂ ਸਟਰਕਚਰ ਸੋਹਣਾ ਝੋਟੀ ਦਾ ਮੱਝ ਦਾ ਤੀਜਾ ਸੂਆ ਜਿਹਨੂੰ ਪਸੰਦ ਹੋਵੇ ਕਾਲ ਕਰ ਸਕਦੇ ਹੋ ਇੱਕ ਤੁਹਾਨੂੰ ਦੋਸਤੋ ਨਗੀਨਾ ਦਿਖਾਉਣਾ ਮੁਰਾ ਨਸਲ ਦਾ ਉਮੀਦ ਆ ਤੁਸੀਂ ਪਸੰਦ ਕਰੋਗੇ ਮੈਨੂੰ ਸੋਹਣੀ ਲੱਗੀ ਇਸ ਲਈ ਮੈਂ ਇਹਨੂੰ ਨਗੀਨਾ ਕਿਹਾ ਇਹਦਾ ਵੀ ਥਣ ਹਵਾਨਾ ਬਹੁਤ ਸੋਹਣਾ ਸਿੰਗ ਮੂੰਹ ਮੱਥਾ ਸਾਰਾ ਕੁਛ ਸੀ ਸਿਰੇ ਦਾ ਚੰਗੇ ਰਿਕਾਰਡ ਵਾਲੀ ਝੋਟੀ ਇਹਦੇ ਬਾਰੇ ਬਾਈ ਤੋਂ ਪੁੱਛਦੇ ਰਾਮ ਬਾਈ ਜਿਹੜੀ ਚਾਰ ਨੰਬਰ 'ਤੇ ਝੋਟੀ ਹੈ ਕਿਨਵਾਂ ਸੂਆ ਇਹ ਬਾਈ ਜੀ ਦੂਜਾ ਸੂਆ ਚਾਰ ਦੰਦ ਝੋਟੀ ਹੈ ਇਹ ਦੂਜਾ ਸੂਆ ਚਾਰ ਦੰਦ ਕਿੰਨਾ ਚਿਰ ਹੋਇਆ ਸੂਈ ਨੂੰ ਇਹਨੂੰ ਤਕਰੀਬਨ 9-10 ਦਿਨ ਹੋ ਗਏ ਸੂਈ ਨੂੰ ਠੀਕ ਹੈ ਇਹ ਪੀਸੀ 483 ਦੀ ਕੱਟੀ ਹੈ ਜੀ ਇਹ ਠੀਕ ਹੈ ਮਗਰ B1 330 ਦੀ ਕੱਟੀ ਹੈ ਜੀ ਇਹਦੇ ਮਗਰ ਅਛੇ ਦੇ ਮਗਰ B1 330 ਦੀ ਕੱਟੀ ਹੈ ਹਾਂਜੀ ਠੀਕ ਹੈ ਦੁੱਧ ਬਾਈ ਕਿੰਨਾ ਤਿਆਰ ਦੁੱਧ ਤਕਰੀਬਨ 14-15 ਕਿਲੋ ਤਿਆਰ ਆਈ ਹੁਣ ਥੱਲੇ ਠੀਕ ਹੈ 18 ਕਿਲੋ ਦੁੱਧ 17-18 ਕਿਲੋ ਦੀ ਉਮੀਦ ਰੱਖਦੇ ਹਾਂ ਜੀ ਇਹ ਤੋਂ ਠੀਕ ਹੈ ਰੇਟ ਇਹਦਾ ਕੀ ਰੱਖਿਆ ਬਾਈ ਰੇਟ ਇਹਦਾ 2 ਲੱਖ ਰੁਪਈਆ ਜੀ 2 ਲੱਖ ਠੀਕ ਹੈ ਦੋਸਤੋ B1 330 ਦੀ ਕੱਟੀ ਇਹ ਹੈ ਜਿਹੜੀ ਬਾਈ ਨੇ ਦੱਸੀ ਹੈ ਆਪ PC 483 ਦੀ ਇੱਕ ਮਿੰਟ ਬਾਈ ਹਵਾਨਾ ਦੋਸਤੋ ਪਹਿਲਾਂ ਦੇਖ ਲਿਓ ਜੀ ਬਾਅਦ 'ਚ ਤੋਰਾਂਗੇ ਝੋਟੀ ਉਦੋਂ ਵੀ ਤੁਹਾਨੂੰ ਹਵਾਨਾ ਦਿਸੂਗਾ ਚਾਰ ਦੰਦਾਂ ਅਤੇ ਦੂਜਾ ਸੂਆ ਸੂਪੀ ਬਿਊਟੀ ਕੰਪੀਟੀਸ਼ਨ ਵਾਲੀ ਹੈ ਬਸ ਤੋਰ ਦੇ ਦਿਓ ਪੈਠਪੁੜੇ ਦੀ ਬਣਾਵਟ ਕੱਦ ਕਾਠ ਸਿੰਗ ਸਾਰਾ ਕੁਛ ਹੀ ਬਹੁਤ ਸੋਹਣਾ ਅਤੇ ਵੇਲ ਦੇਖ ਸਕਦੇ ਹੋ ਕੱਦ ਦੇਖਣ ਵਾਲਾ ਦੋਸਤੋ ਬਹੁਤ ਜ਼ਿਆਦਾ ਹੈ ਹਵਾਨਾ ਜਿਹੜਾ ਉਹ ਗਾਵਾਂ ਵਾਂਗੂ ਹੈ ਅੱਗੋਂ ਬਹੁਤ ਚੜਾਈ ਦੇ ਵਿੱਚ ਹੈ ਹਵਾਨਾ ਚਾਰ ਦੰਦ ਝੋਟੀ ਦੋਸਤੋ ਫੁੱਲ ਜਵਾਨੀ ਦੇ ਵਿੱਚ ਹੈ ਇਸ ਟਾਈਮ ਹਜੇ ਜਵਾਨ ਹੋਣਾ ਜੋ ਦੰਦੋ ਰਲ ਜਾਂਦਾ ਪਸ਼ੂ ਮੱਝਾਂ ਦੇ ਵਿੱਚ ਉਦੋਂ ਉਹਨੂੰ ਜਵਾਨ ਮੰਨਿਆ ਜਾਂਦਾ ਹਜੇ ਇਹ ਚਾਰ ਦੰਦ ਹੋਈ ਹੈ ਅਤੇ ਦੂਜਾ ਸੂਆ ਸੂਈ ਚੰਗਾ ਕੱਦ ਆ ਚੰਗੀ ਵੇਲ ਆ 10 ਦਿਨਾਂ ਦੀ ਸੂਈ 15 ਕਿਲੋ ਦੁੱਧ ਤਿਆਰ ਕਰ ਗਈ ਉਮੀਦ ਹੈ ਚੰਗਾ ਦੁੱਧ ਜਿਹੜਾ ਉਹ ਦੂਜੇ ਸੂਏ 'ਚ ਦੇਊਗੀ B1 330 ਦੀ ਨਾਲ ਇਹਦੇ ਜਿਹੜੀ ਉਹ ਕੱਟੀ ਹੈ ਪੂਛ ਦੇ ਵਿੱਚ ਇੱਥੋਂ ਵਾਲ ਜ਼ਰੂਰ ਥੋੜ੍ਹੇ ਜਿਹੇ ਵਾਈਟ ਹੈਗੇ ਆ ਪਰ ਵੈਸੇ ਦੋਸਤੋ ਮੁਰਾ ਦੀ ਕੈਟਾਗਰੀ ਅਤੇ ਬਿਊਟੀ ਕੰਪੀਟੀਸ਼ਨ ਵਾਲੀ ਝੋਟੀ ਥਣ ਹਵਾਨਾ ਸਾਰਾ ਕੁਛ 1 ਨੰਬਰ ਦਾ ਥਣ ਦਾ ਸਹਿਜ ਵੀ ਬਹੁਤ ਸੋਹਣਾ ਅਤੇ ਹਵਾਨਾ ਵੀ ਦੋਸਤੋ ਇਹ ਦੱਸਦਾ ਵੀ ਦੁੱਧ ਵਾਲੀ ਝੋਟੀ ਹੈ ਥਣ ਇਹਦੇ ਵੀ ਨੋਟ ਕਰ ਲਿਓ ਥਣਾਂ ਦੇ ਵਿੱਚ ਕੋਈ ਪਸਮਾ ਨਹੀਂ ਗਾ ਕੋਈ ਦੁੱਧ ਨਹੀਂ ਗਾ ਖਾਲੀ ਥਣ ਹੈ ਹਜੇ ਜਦੋਂ ਮੱਝ ਇਹ ਪਸਮਾ ਕਰੂਗੀ ਉਦੋਂ ਥਣ ਦਾ ਸਹਿਜ ਤੁਹਾਨੂੰ ਹੋਰ ਸੋਹਣਾ ਬਣ ਜਾਣਾ ਇਹਦਾ ਲੱਗਣਾ ਜਿਹੜਾ ਥਣਾਂ 'ਚ ਤਿੱਖੀ ਜ਼ਰੂਰ ਨੋਟ ਕਰ ਲਿਓ ਹਵਾਨਾ ਅੱਗੇ ਨੂੰ ਵੀ ਚੰਗਾ ਇੱਥੋਂ ਦੱਸੋ ਤੁਸੀਂ ਇਹਦੇ ਥਣਾਂ ਦਾ ਸਹੀ ਸਾਈਜ਼ ਦੇਖ ਸਕਦੇ ਹੋ ਅਤੇ ਸਿੰਗ ਮੂੰਹ ਮੱਥਾ ਤਾਂ ਇਹਦਾ ਬਹੁਤ ਸੋਹਣਾ ਹੈਗਾ ਹੀ ਹੈ ਸੋ ਇਹ ਦੋਸਤੋ ਬਹੁਤ ਸੋਹਣੀ ਝੋਟੀ ਦੂਜਾ ਸੂਆ ਚਾਰ ਦੰਦ ਅਤੇ ਇਹ ਤੋਂ ਅੱਗੇ ਇੱਕ ਹੋਰ ਝੋਟੀ ਹੈ ਬਾਈ ਕੋਲ ਇੱਧਰ ਪਹਿਲੇ ਨੰਬਰ 'ਤੇ ਖੜੀ ਬਾਈ ਇਹ ਝੋਟੀ ਕਿਨਵਾਂ ਸੂਆ ਇਹ 6 ਦੰਦ ਪਹਿਲਾ ਸੂਆ ਝੋਟੀ ਹੈ ਜੀ ਕਿੰਨਾ ਚਿਰ ਹੋਇਆ ਸੂਈ ਤਕਰੀਬਨ 10-12 ਦਿਨ ਹੋ ਗਏ ਸੂਈ ਨੂੰ ਜੀ ਦੁੱਧ ਕਿੰਨਾ ਬਾਈ ਦੁੱਧ ਹੁਣ 10-11 ਕਿਲੋ ਦੁੱਧ ਤਿਆਰ ਆਈ ਹੈ ਥੱਲੇ ਠੀਕ ਹੈ ਰੇਟ ਇਹਦਾ ਕੀ ਰੱਖਿਆ ਇਹਦਾ ਰੇਟ 70,000 ਰੁਪਈਆ ਜੀ 70,000 ਬੱਚਾ ਕੀ ਇਹਦੇ ਨਾਲ ਬੱਚਾ ਇਹਦੇ ਮਗਰ ਕੱਟਾ ਜੀ ਠੀਕ ਹੈ ਤੋਰੀ ਬਾਈ 70,000 ਰੇਟ ਆ ਦੋਸਤੋ ਅਤੇ ਸੋਹਣਾ ਹਵਾਨਾ ਇਹਦਾ ਵੀ 10 ਕਿਲੋ ਦੁੱਧ ਤਿਆਰ ਆ 10 ਦਿਨਾਂ ਦੀ ਸੂਈ ਹੈ ਦਰਮਿਆਨੇ ਜੇ ਕੱਦ ਕਾਠ ਦੀ ਹੈ ਬਾਕੀ ਸਟਰਕਚਰ ਤੁਹਾਡੇ ਸਾਹਮਣੇ ਹਵਾਨਾ ਇਹਦਾ ਵੀ ਬਹੁਤ ਸੋਹਣਾ ਦੁੱਧ ਦੇ ਹਿਸਾਬ 'ਤੇ ਜੇ ਦੇਖੀਏ ਤਾਂ ਥਣ ਹਵਾਨਾ ਦੋਸਤੋ ਇੱਥੋਂ ਦੇਖ ਲਓ ਸ਼ਾਮ ਦਾ ਟਾਈਮ ਹੈ ਵੀਡੀਓ ਬਣਾਉਣ ਦਾ ਹਜੇ ਮਿਲਕਿੰਗ ਇਹਨਾਂ ਪਸ਼ੂਆਂ ਦੀ ਹੋਣੀ ਹੈ ਭਰੇ ਹਵਾਨੇ ਦੀਆਂ ਵੀਡੀਓ ਬਣਾ ਰਹੇ ਹਾਂ ਬੱਚਾ ਕੱਟਾ ਦੋਸਤੋ ਅਤੇ ਬਾਹਲਾ ਵੱਡੇ ਢਾਂਚੇ ਦੀ ਨਹੀਂ ਗੀ ਇਹ ਉਸ ਹਿਸਾਬ 'ਤੇ ਰੇਟ ਬਾਈ ਨੇ ਕੀਤਾ 70,000 ਇਹਦਾ ਥੱਲੋਂ ਸਾਫ਼ ਸੁਥਰੀ ਹੈ 6 ਦੰਦ ਹੈ ਥਣ ਅਗਲਾ ਵੀ ਸੋਹਣਾ ਅਤੇ ਪਿਛਲਾ ਥਣ ਵੀ ਸੋਹਣਾ ਸੋ ਇਹ ਦੋਸਤੋ ਨਾਗ ਕੁੱਲ ਤੁਹਾਨੂੰ 5 ਦਿਖਾਉਣੇ ਸੀ ਜਿਹੜੇ ਬਾਈ ਕੋਲ ਵਿਕਰੀ ਵਾਲੇ ਆ 5 ਤੁਹਾਨੂੰ ਦਿਖਾਤੇ ਆ ਜਿਹਨਾਂ 6 ਨਾਗ ਆ ਦੋਸਤੋ 5 ਮੱਝਾਂ 'ਚ ਅਤੇ ਇੱਕ ਗਾਂ ਜਿਹੜੀ ਤੋਕੜ ਗੱਭਣ ਤੁਹਾਨੂੰ ਦਿਖਾਈ ਹੈ ਇੱਧਰ ਵਿਚਾਲੇ ਖੜੀ ਹੈ ਸੋ ਕੋਈ ਵੀ ਪਸ਼ੂ ਖਰੀਦਣਾ ਹੋਵੇ ਆ ਕੇ ਆਪਦੀ ਤਸੱਲੀ ਦੇ ਨਾਲ ਖਰੀਦੋ ਨੰਬਰ ਬਾਈ ਜੀ ਹੋਰਾਂ ਦਾ ਸਕਰੀਨ ਉੱਤੇ ਲੱਗਾ ਪਸ਼ੂ ਰੂਟੀਨ 'ਚ ਆਉਂਦੇ ਆ ਪਰ ਆਉਂਦੀਆਂ ਜਿਹੜੀਆਂ ਉਹ ਚੰਗੀਆਂ ਵੱਡੀਆਂ ਮੱਝਾਂ ਹੀ ਆ ਚੰਗੇ ਦੁੱਧ ਵਾਲੀਆਂ ਜ਼ਿਆਦਾਤਰ ਕੋਈ ਇੱਕ ਅੱਧਾ ਪਸ਼ੂ ਦਰਮਿਆਨਾ ਨਿਕਲਦਾ ਸੋ ਉਸ ਹਿਸਾਬ 'ਤੇ ਤੁਸੀਂ ਕਾਲ ਬਾਈ ਨੂੰ ਕਰ ਲਿਓ ਨੰਬਰ ਬਾਈ ਦਾ ਸਕਰੀਨ ਉੱਤੇ ਆ ਦੁੱਧ ਦੋਸਤੋ 2-3 ਟਾਈਮ ਆਪਦੀ ਤਸੱਲੀ ਕਰ ਲਿਆ ਕਰੋ ਜਿਹੜਾ ਪਸ਼ੂ ਖਰੀਦਣਾ ਗੱਭਣ ਪਸ਼ੂ ਨੂੰ ਚੈੱਕ ਪਾਸ ਕਰਾਉਣਾ ਉਹ ਵੀ ਤੁਹਾਡੀ ਆਪਦੀ ਜ਼ਿੰਮੇਵਾਰੀ ਹੈ।